फैक न्यूज़ देख रहे सारे दर्शकों का स्वागत है। मैं पटियाला तो चरणजीत सिंह कोहली। अज आम आदमी पार्टी वालों एक शांति मार्च, बहुत बड़ा शांति मार्च। पहला तुहानू तस्वीर दिखा दिए, ये पटियाला के शेरां वाले गेट दीआं तस्वीरां। आम आदमी पार्टी के सुप्रीमो अरविंद केजरीवाल अज पटियाला विखे पहुँच रहे हैं। वड्डी संख्या दे विच इत्थे गल करिए तां आम आदमी पार्टी दा वर्कर इत्थे मौजूद है। गल कर रहे हैं शांति मार्च, शांति मार्च की है। साढ़े नाल तजिंदर मेहता आम आदमी पार्टी का जिला प्रधान है, इन्हां नाल गल करदे आ। फैक्ट न्यूज़ का स्वागत है तजिंदर मेहता जी। शांति मार्च क्यों नाम रखा गया, शांति मार्च की कारण? जदों जदों भी चोणां आउंदियां ने पंजाब का माहौल खराब करने वास्ते, जिहड़ियां भी उरे पंजाब के जिहड़े विरोधी ने वह कोझियां चालां चलदे ने। साढ़े पूजनी जिहड़े जिन्हां नूं असीं पूजदे हां, जिन्हां का पाठ करदे हां असीं, जिन्हां नूं असीं जिउंदा गुरु मन्नदे हां, साढ़े गुरु ग्रंथ साहिब जी दीआं बेदबियां कीतीआं जांदीआं ने, उहनां दे अंग पाड़े जांदे ने। साढ़े पंजाब दे लोकां नूं डराउण वास्ते जिहड़ा इत्थे इहनां नूं बंब धमाके कराए जांदे ने, तां कि पंजाब दे माहौल दा इक डर दा माहौल बणाया जावे। पर अरविंद केजरीवाल जी पहले इहो जिहे शख्स ने पूरे हिंदुस्तान दे विच जिन्हां ने अज शांति मार्च की शुरुआत की है, तां कि पंजाब दे लोकां दे विच अमन शांति दा जिहड़ा इक मैसेज है, भाईचारक सांझ है, वो जी बरकरार रहे। असी धन्नवाद करते हैं अरविंद केजरीवाल जी का कि उन्होंने जी पहलकदमी की है, तो एक बहुत चंगा जो सुनेहा दिता है दुनिया को कि अपन जोड़ा इस तरह जो भाईवाल उन्होंने एक बुकल च लैके हिंदू मुस्लिम सिख ईसाई सारे भाई भाई का जोड़ा मैसेज है वो असी लैके चलेंगे। तुम गल कर रहे हो कि जी भाईचारक सांझ खराब करना या वोटा लैके माहौल खराब करना, ये मतलब तुम इस गल ये भी हो सकता है कि आम आदमी पार्टी भी कितने ना कितने हुण स्टैंड करी है पंजाब दे विच लोकां दा रुझान जिहड़ा देखण नूं मिल रहा है देहाती एरिया खास करके, लगता भी इस तो भी कुछ सियासी पार्टियां नूं कोई घबराहट हैगी है देहाती एरिया दे विच जी? क्यों तुसीं चंडीगढ़ दे विच तां नेरा पूरा है ही शहरी तबका, सारे उत्थे जिहड़े व्यापारी ने चाहे नौकरी पेशा लोग ने उन्होंने अज तक तां पलट करके जिहड़ी उत्थों दी नगर निगम है उहदे विच सानूं पूरा मैंडेट दित्ता। अज जिहड़ियां सरकारां ने या जिहड़ियां दूजी पोलीटिकल पार्टियां ने घबराईयां होईयां ने कि जिहड़ी आम आदमी पार्टी है बहुत बड़ा मैंडेट लैके पंजाब दे विच जिहड़ी सरकार बनाउण जा रही है, ते असी इस गल दे धन्नवादी हां लोकां दा। तुसीं देख सकदे हो आप उहारे अज इत्थे हड़ आया होया कि जिहड़े अपने महबूब नेता अरविंद केजरीवाल जी दे दर्शन दीदार करन वास्ते इत्थे पहुँच रहे ने, ते अज जिहड़ा इत्थे शांति मार्च जिहड़ा शेरां वाले गेट तो शुरू करके फुहारा चौंक तो चिल्ड्रन मेमोरियल तक जिहड़ा अरविंद केजरीवाल जी पैदल यात्रा करके जिहड़ा एक मैसेज देणगे पंजाब दे लोकां नूं, हिंदुस्तान दे लोकां नूं कि आओ आपां जिहड़ा पंजाब दी भाईचारक सांझ इहनूं बरकरार रखिए, जिहड़ियां इहनां दीआं कोझियां चालां ने दूजी पोलीटिकल पार्टी दीआं आपां उहदे विच ना फसीए। पटियाला शहरी तों टिकट दा ऐलान वी हो सकदा अज, आपां आपणे शहर दी गल करिए तां? हाँ देखो इहदे विच उम्मीद रखण दे विच कोई हर्ज नहीं है, अरविंद जी आए हुए ने, असीं आस भी करदे हां क्योंकि बहुत लेट हो चुक्या, ते असीं लगातार मंग भी करदे आए हां कि जिहड़ी पटियाला दी सीट है वो जल्द तो जल्द ऐलानी जाए, तो असी अपने लीडर का डट के जोड़ा उसका साथ दईए, तो जी पटियाला अर्बन की जी सीट है जिन्होंने पूरे पंजाब दे विच सब तो होट सीट मनिया जाता सी, पर आम आदमी पार्टी इस बार पटियाला सीट भी जीत के जी आम आदमी पार्टी कर अरविंद केजरीवाल की झोली पावे। कहोगे तो अज टिकट का तुम मंग करोगे या की भी है, या हो सकता भी अज तजिंदर मेहता जो जिला प्रधान अज टिकट के हकदार लगते हैं मिल जाएगी? मैं थोनों हकदार तो देखो जी आ अरविंद केजरीवाल जी की जी उन्होंने सोच है ना वो बड़ी साफ सुथरी है, उन्होंने पता है कि किनू चोन लड़ानी है किनू नहीं लड़ानी। कई बंदे आते हैं इतने चोणा लड़न वास्ते तो नाराज़ भी होंगे ने, जिन्हों मिल जाती है खुश भी होंगे ने, साडे कई थावां ते पां सत सत कैंडीडेट भी सके, पर गल यह मैं कदे भी टिकट की अपनी दावेदारी नहीं रखी। जेकर मैनू कदे इहजा माण बख्शा जाऊगा तो दास कदे पिछे भी नहीं हटदा। आम आदमी पार्टी जिंदाबाद, इनकलाब जिंदाबाद। साढ़े नाल होर भी आम आदमी पार्टी के वर्कर है, इन्हां नाल भी गल करते। भाजी की नाम है अपना? मैं एडवोकेट सुखजिंदर सिंह, मैं डिस्ट्रिक्ट पटियाला का लीगल जनरल सैकटरी। ਭਾਜੀ ਦੇਖਣ ਨੂੰ ਮਿਲਿਆ ਟਿਕਟ ਦੀ ਗੱਲ ਕੀਤੀ ਆਪਾਂ ਨੇ, ਦਿਹਾਤੀ ਇਲਾਕੇ ਦੇ ਵਿੱਚ ਵੀ ਜਿਹੜੀ ਵੀ ਟਿਕਟ ਅਨਾਊਂਸ ਹੋਈ ਹੈ ਡਾਕਟਰ ਬਲਬੀਰ ਸਿੰਘ ਨੂੰ ਟਿਕਟ ਦਿੱਤੀ ਗਈ ਹੈ, ਤਾਂ ਕੁਛ ਨਾ ਕੁਛ ਦਿਹਾਤੀ ਵਰਕਰ ਨਾਰਾਜ਼ ਵੀ ਹੋਇਆ, ਕੁਛ ਛੱਡ ਕੇ ਵੀ ਗਿਆ, ਕਿਵੇਂ ਦੇਖਦੇ ਹੋ ਕਿਸ ਤਰ੍ਹਾਂ ਦਾ ਰਹੇਗਾ ਮਾਹੌਲ? ਸਰ ਜੇ ਸਾਰਿਆਂ ਨੂੰ ਖੁਸ਼ ਕਰਨਾ ਹੈ ਨਾ ਫਿਰ ਜੋਕਰ ਹੀ ਬਣ ਸਕਦੇ ਹਾਂ, ਸਾਰੇ ਕਦੀ ਖੁਸ਼ ਨਹੀਂ ਹੋਣੇ, ਠੀਕ ਹੈ ਜੀ। ਇਹਦੇ ਵਿੱਚ ਸਭ ਤੋਂ ਪਹਿਲੇ ਪਰ ਇੱਕ ਹਮੇਸ਼ਾ ਬੰਦੇ ਨੂੰ ਸੱਚਾਈ ਤੇ ਰਹਿਣਾ ਚਾਹੀਦਾ, ਸ਼ਾਂਤੀ 'ਚ ਰਹਿਣਾ ਚਾਹੀਦਾ। ਇਹੀ ਸੰਦੇਸ਼ਾ ਦੇਣ ਹੁਣ ਕੇਜਰੀਵਾਲ ਜੀ ਆ ਰਹੇ ਨੇ, ਬਿਕੋਜ਼ ਦੇਖੋ ਸਭ ਤੋਂ ਵੱਡੀ ਜ਼ਰੂਰੀ ਜਿਹੜੀ ਸਮਝਣ ਦੀ ਗੱਲ ਇਹ ਹੈ, ਕਰੋਨੋਲੋਜੀ ਸਮਝਣੀ ਪਏਗੀ ਕਿ ਹਮੇਸ਼ਾ ਅਸ਼ਾਂਤੀ ਕ੍ਰੀਏਟ ਕੀਤੀ ਜਾਂਦੀ ਹੈ।
ਆਪਾਂ ਨੂੰ ਇਹ ਸਮਝਣਾ ਪਏਗਾ ਸ਼ਾਂਤੀ ਦੀ ਕਿਉਂ ਲੋੜ ਹੈ। ਬੇਸਿਕਲੀ ਇਹ ਸਮਝਣਾ ਪੈਂਦਾ ਹੈ, ਦੇਖੋ ਟੈਰਰਿਜ਼ਮ ਇੰਗਲਿਸ਼ ਦੀ ਕਹਾਵਤ ਹੈ, ਟੈਰਰਿਜ਼ਮ ਐਂਡ ਸਮਗਲਿੰਗ ਆਰ ਆਲਵੇਜ਼ ਸਟੇਟ ਸਪੌਂਸਰਡ ਪ੍ਰੋਗਰਾਮਸ। ਜੇ ਸਰਕਾਰ ਨਾ ਚਾਹੇ ਨਾ ਜੀ ਗੁਰਦੁਆਰੇ ਮੰਦਿਰ ਤੋਂ ਬਾਹਰ ਨਾ ਜੁੱਤੀ ਨਹੀਂ ਚੋਰੀ ਹੋ ਸਕਦੀ, ਠੀਕ ਹੈ ਜੀ। ਹੁਣ ਗੱਲ ਇਹ ਹੈ ਸਮਗਲਿੰਗ ਦੀ ਵੀ, ਇੱਕ ਇਗਜ਼ਾਮਪਲ ਦੇ ਦਿੰਦਾ, ਚੰਡੀਗੜ੍ਹ ਦਾਰੂ ਸਸਤੀ ਹੈ, ਠੀਕ ਹੈ ਜੀ। ਤੁਸੀਂ ਮੇਰੇ ਵਰਗਾ ਬੰਦਾ ਇੱਕ ਬੋਤਲ ਲੈ ਕੇ ਆਏਗਾ, ਫੜ ਲੈਣਗੇ 2 ਲੱਖ ਦਾ ਜੁਰਮਾਨਾ, ਠੀਕ ਹੈ ਜੀ। ਇਹ ਕਰਦੇ ਵੀ ਕੌਣ ਨੇ? ਲੱਕੜੀ ਕਾਟਨੇ ਕਾ ਕੋਈ ਰਸਤਾ ਨਾ ਹੋਤਾ, ਅਗਰ ਲੋਹੇ ਕੀ ਲੱਕੜੀ ਕੀ ਕੁਲਹਾੜੀ ਮੇ ਲੋਹੇ ਕਾ ਦਸਤਾ ਨਾ ਹੋਤਾ, ਠੀਕ ਹੈ ਜੀ। ਇਹ ਆਪਣੇ ਬੰਦੇ ਕਰਾਉਂਦੇ ਨੇ। ਇਸੇ ਕਰਕੇ ਟੈਰਰਿਜ਼ਮ ਵੀ ਇਹ ਸਿਰਫ ਇੱਕ ਸਟੇਟ ਕਾਰਡ ਹੁੰਦਾ, ਜਦੋਂ ਅਸ਼ਾਂਤੀ ਕ੍ਰੀਏਟ ਕਰਨੀ ਹੈ ਹਿੰਦੂ ਮੁਸਲਿਮ ਸਿੱਖ ਕਰ ਦਿੰਦੇ ਆ। ਹੁਣ ਮੈਂ ਸਿੱਖਾਂ, ਹਿੰਦੂ ਹੈ, ਸਾਡੇ 'ਚ ਆਪਸੀ ਭਾਈਚਾਰਾ ਸੀ ਯਾਰ, ਕਿਉਂ ਕਰਾਂਗੇ? ਜਦੋਂ ਟੀਵੀ ਲਾਉਂਦੇ ਆ ਔਨ ਕਰਦੇ ਆ, ਮਾਫ ਕਰਨਾ ਤੁਹਾਡਾ, ਕਈ ਵਾਰੀ ਗੋਦੀ ਮੀਡੀਆ ਹੀ ਜਿਹੜਾ ਹੈਗਾ ਉਹ ਇੰਨਾ ਰਿਫਟ ਕ੍ਰੀਏਟ ਕਰ ਦਿੰਦਾ ਸੋਸਾਇਟੀ। ਇਸ ਕਰਕੇ ਇਹ ਸਮਝਣ ਦੀ ਲੋੜ ਹੈ, ਅੱਜ ਪੰਜਾਬੀ ਸੂਬਾ ਇਹ ਵੋ, ਦੇਖੋ ਇੱਕ ਬੋਲੀ ਦੇ ਆਧਾਰ 'ਤੇ ਅਸੀਂ ਪੰਜਾਬ ਨੂੰ ਵੈਸੇ ਹੀ ਵੰਡ ਕੇ ਇੰਨਾ ਛੋਟਾ ਕਰ ਚੁੱਕੇ ਹਾਂ। ਵੱਡੀ ਸੋਚ ਰੱਖਾਂਗੇ। ਅੱਜ ਸਾਨੂੰ ਲੋੜ ਪਤਾ ਕੀ ਹੈ ਜੀ? ਲੋੜ ਇਹ ਹੈ ਦੁਨੀਆ ਦੀਆਂ ਸਾਨੂੰ ਲੈਂਗੁਏਜ ਸਿਖਾਈਆਂ ਜਾਣ, ਦੁਨੀਆ ਦੇ ਸਾਨੂੰ ਸਾਰਾ ਉਹਨਾਂ ਦੇ ਕਲਚਰ ਸਿਖਾਇਆ ਜਾਵੇ। ਅੱਜ ਪੰਜਾਬ ਨਹੀਂ, ਅੱਜ ਪੰਜਾਬ ਦਾ ਯੂਥ ਬਾਹਰ ਜਾ ਰਿਹਾ। ਜੇ ਅਸੀਂ ਉਹਨਾਂ ਨੂੰ ਅਟਰੈਕਟ ਕਰਨਾ ਤਾਂ ਇਸੇ ਕਰਕੇ ਕਰਨਾ ਪਊਗਾ। ਪਹਿਲੇ ਸਭ ਤੋਂ ਪਹਿਲੇ ਸ਼ਾਂਤੀ ਲੈ ਕੇ ਆਉਣੀ ਪਏਗੀ ਆਪਣੇ ਦਿਲ ਦੇ ਵਿੱਚ, ਬਿਕੋਜ਼ ਸ਼ਾਂਤੀ ਨਾਲ ਸੈਟਿਸਫੈਕਸ਼ਨ ਆਏਗੀ। ਸੈਟਿਸਫੈਕਸ਼ਨ ਇਜ਼ ਅ ਲਗਜ਼ਰੀ ਜਿਹੜੀ ਹੈਗੀ ਹੈ, ਇਹ ਚੀਜ਼ ਸਾਨੂੰ ਸਮਝਣ ਦੀ ਲੋੜ ਹੈ। ਬਟ ਸਾਡੇ ਜਿਹੜੇ ਰਵਾਇਤੀ ਲੀਡਰ ਨੇ, ਦੇਖੋ ਤੁਹਾਨੂੰ ਸਮਝਣ ਦੀ ਲੋੜ ਹੈ, ਅਕਾਲੀ ਦਲ 100 ਸਾਲ ਹੋ ਗਏ ਇੱਕੋ ਹੀ ਗੱਲ 'ਤੇ ਮੁੱਦਾ ਲੜਦਾ, ਪੰਥ ਖਤਰੇ 'ਚ ਹੈਨਾ। 100 ਸਾਲ ਤੋਂ ਉਹਨਾਂ ਦਾ ਪੰਥ ਹੀ ਖਤਰੇ 'ਚ ਚੱਲਦਾ ਆ ਰਿਹਾ। ਕਾਂਗਰਸ ਇੱਕੋ ਗੱਲ 'ਤੇ ਲੜਦੀ ਆ ਰਹੀ ਹੈ, ਪਾਣੀਆਂ ਦੇ, ਹੋਰ ਕਿੰਨੇ ਮਸਲਿਆਂ 'ਤੇ ਵੀ ਅਸੀਂ ਇਹ ਕਰਦੇ ਹਾਂ, ਕੀਤਾ ਕਰਾਇਆ ਕੱਖ ਵੀ ਨਹੀਂ ਜੀ। ਬੇਦਬੀਆਂ ਦੇ ਇਹ ਸਿਆਸਤ ਕਰੀ ਜਾ ਰਹੇ ਨੇ ਹੈਨਾ। ਉੱਪਰੋਂ ਕੈਪਟਨ ਸਾਹਿਬ ਨੇ ਜਮਾਂ ਹੀ ਬਿਲਕੁਲ ਕਰਤਾ ਵੀ, ਉਹ ਤਾਂ ਓਪਨ ਹੋ ਕੇ ਮਜੀਠੀਆ ਦੀ ਪ੍ਰੋਟੈਕਸ਼ਨ 'ਚ ਗੱਲਾਂ ਕਰਦੇ ਨੇ ਹੈਨਾ। ਇਸ ਚੀਜ਼ ਸਾਨੂੰ ਨਾ ਓਪਨ ਮਾਈਂਡ ਨਾਲ ਸੋਚਣੀ ਪੈਣੀ ਹੈ ਸਾਰੀਆਂ ਗੱਲਾਂ। ਨਾਲੇ ਦੂਸਰੀ ਸਭ ਤੋਂ ਵੱਡਾ, ਕਿਸੇ ਦੀ ਮੈਂ ਉਹਦੀ ਲੋਇਲਟੀ ਦੀ ਗੱਲ ਨਹੀਂ ਕਰਦਾ, ਇੱਕ ਜਨਰਲ ਇੱਕ ਗੱਲ ਕਰੀਏ, ਕੰਜ਼ਿਊਮਰਿਜ਼ਮ 'ਚ ਆ ਜਾਈਏ। ਤੀਸਰੀ ਪਾਰਟੀ ਆਉਣਾ ਚਾਹੁੰਦੀ ਹੈ, ਆਉਣ ਦਿਓ, ਤੁਹਾਨੂੰ ਕੋਈ ਦੇ ਕੇ ਹੀ ਜਾਊਗੀ, ਕੋਈ ਲੈ ਕੇ ਦੇਣਾ? ਉਸ ਤਾਂ ਆਪਾਂ ਸਾਰਿਆਂ ਨੇ ਕਮਾ ਕੇ ਖਾਣਾ ਹੈਨਾ। ਜੇ ਜੀਓ ਇੱਕ ਵਾਰੀ ਆਇਆ ਸੀ, ਕਿਤੇ ਅਸੀਂ 1 GB ਡਾਟਾ ਦਾ 800 ਰੁਪਏ ਦਿੰਦੇ ਸੀ, ਉਹਨੇ 1 GB ਰੋਜ਼ ਦਾ ਕਰਤਾ। ਸਮਝਣ ਦੀ ਲੋੜ ਹੈ, ਜਦੋਂ ਵੀ ਮਾਰਕੀਟ 'ਚ ਨਵੀਂ ਕੰਪਨੀ ਆਊਗੀ ਉਹ ਚੰਗਾ ਹੀ ਕਰੂਗੀ, ਪੁਰਾਣੇ ਜਿੱਥੇ 2 ਹੁੰਦੇ ਨੇ ਉੱਥੇ ਤਾਂ ਸਿੰਪਲ ਹੀ ਕਰਨ ਦਾ, ਤੇਰੀ ਮੇਰੀ ਵਾਰੀ ਚੱਲਦੀ ਰਹੂਗੀ। ਪੁਰਾਣਿਆਂ ਦਾ ਵੀ ਦੇਖਿਆ ਪੰਜਾਬ ਦੇ ਵਿੱਚ, ਤੁਸੀਂ ਤੁਹਾਡਾ ਸਾਫ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਸ਼ੇ ਦਾ ਪ੍ਰਭਾਵ, ਯੂਥ ਦੀ ਵੀ ਤੁਸੀਂ ਗੱਲ ਕਰ ਰਹੇ ਹੋ ਵੀ ਯੂਥ ਵੀ ਬਾਹਰ ਜਾ ਰਿਹਾ, ਆਮ ਆਦਮੀ ਪਾਰਟੀ ਯੂਥ ਵਾਸਤੇ ਕੀ ਸੋਚ ਰਹੀ ਹੈ, ਕਿਸ ਤਰ੍ਹਾਂ ਦਿਖਦੀ ਹੈ? ਸਰ, ਸਭ ਤੋਂ ਪਹਿਲੇ ਇੱਥੇ ਜਿਹੜੇ ਸਮਾਲ ਸਕੇਲ ਜਿਹੜੀ ਇੰਡਸਟਰੀਜ਼ ਹੈ, ਦੇਖੋ ਮਹਾਤਮਾ ਗਾਂਧੀ ਦਾ ਨਾ ਫਲਸਫਾ ਸੀਗਾ ਇੱਕ, ਉਹ ਸੀਗਾ ਹਰ ਪਿੰਡ ਲੈਵਲ ਤੇ, ਹਰ ਰੂਟ ਲੈਵਲ ਤੇ ਸਮਾਲ ਸਕੇਲ ਇੰਡਸਟਰੀ ਸੈਟਅਪ ਕੀਤੀ ਜਾਵੇ, ਯੂਥ ਆਪਣੇ ਘਰ 'ਚ ਰਹੇ, ਆਪਣੇ ਇੱਥੇ ਨੌਕਰੀ ਕਰੇ। ਇਹਨਾਂ ਨੇ ਕੀ ਕੀਤਾ? ਸ਼ੁਰੂ ਕਰਤਾ, ਖਾਸ ਕਰ BJP ਸਰਕਾਰ ਨੇ ਥੱਲੇ ਵਾਲੇ ਤੋਂ ਪਾਵਰ ਖਿੱਚਣੀ ਸ਼ੁਰੂ ਕਰਤੀ। ਅੱਜ ਯਕੀਨ ਮੰਨਿਓ MC ਕੋਲ ਕੋਈ ਪਾਵਰ ਨਹੀਂ, MLA ਰੱਖਦਾ, MLA ਦੇ ਕੋਲ ਪਾਵਰ ਖਿੱਸੀ ਗਈ, MP ਰੱਖਣ ਲੱਗ ਗਿਆ। ਇਸ ਕਰਕੇ ਪਿੰਡਾਂ 'ਚ ਪੰਚਾਇਤ ਲੈਣ ਜਿਹੜੀ ਹੁੰਦੀ ਸੀ ਉਹ ਕਿਉਂ ਦਿੱਤੀ ਜਾਂਦੀ ਸੀ? ਸਵੈ ਰੋਜ਼ਗਾਰ ਵਾਸਤੇ। ਉਹ ਹੋਇਆ ਕਿ ਸਮੇਂ ਦੇ ਨਾਲ ਨਾਲ 5 ਸਰਪੰਚ ਦੱਬਣ ਲੱਗ ਗਏ, ਠੀਕ ਹੈ ਨਾ ਜੀ। ਅੱਜ ਸਾਡੇ ਕੋਲ ਯੂਥ, ਇੰਨੇ ਕੁ ਆਈਡੀਆਜ਼ ਜਨਰੇਟ ਹੋ ਸਕਦੇ ਨੇ, ਸਾਰਾ ਕੁਝ ਹੋ ਸਕਦਾ ਹੈ ਇੱਕ, ਬਟ ਉਹਨੂੰ ਫੰਕਸ਼ਨਲ ਹੀ ਨਹੀਂ ਦਿੱਤਾ ਜਾ ਰਿਹਾ। ਉਹਦਾ ਕਾਰਨ ਇੱਕੋ ਇੱਕ ਹੈ, ਸਾਡੇ ਜਿਹੜੇ ਲੀਡਰ ਨੇ ਉਹ ਅਨਪੜ੍ਹ ਨੇ। ਦੇਖੋ ਐਜੂਕੇਸ਼ਨ ਮਿਨਿਸਟਰ ਅਨਪੜ੍ਹ ਹੋਏਗਾ, ਉਹ ਕੀ ਕਰੂਗਾ? ਉਹ ਫੋਨ ਕਰਕੇ ਪ੍ਰਾਈਵੇਟ ਸਕੂਲਾਂ ਵਾਸਤੇ ਐਡਮਿਸ਼ਨ ਕਰਵਾ ਰਹੇ ਨੇ। ਅੱਜ ਦੀ ਗੱਲ ਕਰੀਏ, ਅੱਜ ਕੋਈ ਵੱਡੇ ਐਲਾਨ ਹੋ ਸਕਦੇ ਆ? ਬਿਲਕੁਲ ਹੋਣਗੇ ਜੀ, ਬਿਲਕੁਲ ਹੋਣਗੇ, ਬਿਲਕੁਲ ਹੋਣਗੇ। ਐਲਾਨ, ਇਹ ਐਲਾਨ ਨਹੀਂ ਹੋਣਗੇ, ਪਹਿਲੀ ਗੱਲ ਤਾਂ ਐਲਾਨ ਸਮਝਣ ਦੀ ਗੱਲ ਹੈ। ਐਲਾਨ ਦਾ ਮੰਤਰੀ ਇੱਕੋ ਹੀ ਇਸ ਟਾਈਮ ਪੰਜਾਬ 'ਚ, ਮੈਨੂੰ ਨਾਂ ਲੈਣ ਦੀ ਲੋੜ ਨਹੀਂ, ਠੀਕ ਹੈ ਨਾ ਜੀ। ਇੱਥੇ ਜਿਹੜੇ ਵੀ ਹੋਣਗੇ ਗਰੰਟੀ ਹੋਏਗੀ, ਵਾਅਦਾ ਹੋਏਗਾ। ਇੱਥੇ ਉਹ ਕੰਮ ਨਹੀਂ ਹੋਏਗਾ ਜਿਹੜਾ ਉਹਨਾਂ ਨੇ ਐਲਾਨ ਮੰਤਰੀ ਕਰੀ ਜਾਂਦੇ ਨੇ ਜੀ, ਅੱਜ ਇਹ ਹੋ ਗਿਆ, ਇਹ ਹੋ ਗਿਆ। ਅੱਜ ਅਨੰਦਪੁਰ ਸਾਹਿਬ ਜਾਓ, ਉਹ ਕਹਿੰਦੇ ਜੀ ਚੰਨੀ ਸਾਹਿਬ ਦੇ ਰੇਟ ਦਾ ਰੇਤਾ ਚਾਹੀਦਾ ਕਿ ਅਸਲ ਰੇਟ ਦਾ ਚਾਹੀਦਾ? ਫਾਸਟਵੇ ਵਾਲਿਆਂ ਨਾਲ ਗੱਲ ਕਰੋ, ਕਹਿੰਦੇ ਜੀ ਚੰਨੀ ਸਾਹਿਬ ਦਾ ਚਾਹੀਦਾ ਕੇਵਲ ਕਿ ਅਸਲ ਰੇਟ 'ਤੇ ਚਾਹੀਦਾ? ਇਹ ਚੀਜ਼ਾਂ ਸਮਝਣ ਵਾਲੀ ਗੱਲ ਹੈ। ਪੰਜਾਬ ਦੇਖੋ 4.5 ਸਾਲ, ਅੱਜ ਉਹ ਕਹਿ ਰਹੇ ਨੇ ਅਸੀਂ PRTC ਤੋਂ ਇੰਨਾ ਪੈਸੇ ਇਕੱਠਾ ਕਰਨਾ ਸ਼ੁਰੂ ਕਰਤਾ, ਤਾਂ ਇਸ ਹਿਸਾਬ ਨਾਲ ਕਲਪਿਟ ਤੋਂ ਤੁਹਾਡੇ 4.5 ਸਾਲ ਜਿਹੜਾ ਟਰਾਂਸਪੋਰਟ ਮੰਤਰੀ ਰਿਹਾ ਉਹ ਹੋਣਾ ਚਾਹੀਦਾ ਹੈ ਨਾ। ਇਹ ਚੀਜ਼ਾਂ ਸਾਰੀਆਂ ਸਮਝਣ ਵਾਲੀਆਂ ਹੈ। ਪਹਿਲੇ ਤੁਸੀਂ ਕੈਪਟਨ ਸਾਹਿਬ ਨੂੰ ਦੋਸ਼ੀ ਬਣਾ ਰਹੇ ਹੋ ਤਾਂ ਉਹਨਾਂ ਦੇ ਖਿਲਾਫ਼ ਕਾਰਵਾਈ ਕਰੋ ਤੁਸੀਂ। ਅੱਜ ਕਾਂਗਰਸ ਨੂੰ ਅਕਾਲੀਆਂ ਦੇ ਖਿਲਾਫ਼ ਕਹਿਣ ਦਾ ਕੋਈ ਹੱਕ ਨਹੀਂ ਹੈ, 4.5 ਸਾਲ ਮਿਲੇ ਸੀ ਉਹਨਾਂ ਨੂੰ, ਉਹ ਕਰ ਦਿਓ। ਤਾਂ ਤੁਸੀਂ ਦੇਖ ਰਹੇ ਹੋ ਕਿ ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਇੱਥੇ ਪ੍ਰੋਗਰਾਮ ਪਟਿਆਲਾ ਵਿਖੇ ਰੱਖਿਆ ਗਿਆ, ਅਰਵਿੰਦ ਕੇਜਰੀਵਾਲ ਦਿੱਲੀ ਦੇ ਜਿਹੜੇ CM ਹੈ, ਅੱਜ ਪਟਿਆਲਾ ਵਿਖੇ ਸ਼ਾਂਤੀ ਮਾਰਚ ਇਸ ਲਈ ਰੱਖਿਆ ਗਿਆ ਕਿ ਇਲੈਕਸ਼ਨਾਂ ਦੇ ਚੱਲਦੇ ਜੋ ਇਸ ਟਾਈਮ ਪੰਜਾਬ ਦਾ ਮਾਹੌਲ ਚੱਲ ਰਿਹਾ, ਜਿਵੇਂ ਬੇਦਬੀਆਂ ਹੋਈਆਂ ਜਾਂ ਬੰਬ ਬਲਾਸਟ ਹੋਇਆ, ਉਸ ਨੂੰ ਲੈ ਕੇ ਇੱਕ ਨਵਾਂ ਸ਼ੁਰੂ ਕਰ ਰਿਹਾ ਸ਼ਾਂਤੀ ਮਾਰਚ, ਜਿਹਦਾ ਨਾਮ ਰੱਖਿਆ ਗਿਆ। ਅੱਜ ਪਟਿਆਲਾ ਤੋਂ ਕੁਛ ਦੂਰੀ ਤੱਕ ਇਹ ਸ਼ੇਰਾਂਵਾਲੇ ਗੇਟ ਤੋਂ ਲੈ ਕੇ ਆਪਣਾ ਲੀਲਾ ਭਵਨ ਚੌਂਕ ਤੱਕ ਸ਼ਾਂਤੀ ਮਾਰਚ ਸ਼ੁਰੂ ਹੋਏਗਾ। ਕੁਛ ਸਮੇਂ ਬਾਅਦ ਅਰਵਿੰਦ ਕੇਜਰੀਵਾਲ ਇੱਥੇ ਪਹੁੰਚ ਰਹੇ ਹਾਂ, ਤਾਂ ਇੱਥੇ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿੰਨਾ
पंडाल भरे हुए हैं। कुछ समय बाद अरविंद केजरीवाल इतने पहुँचे और आम आदमी पार्टी के वर्करा संबोधित करेंगे।